ਜੀ ਨੂੰ ਸਟ੍ਰੀਮ ਕਰਨਾ ਭੁੱਲ ਗਏ ਕਈ ਚੈਨਲਾਂ ਉੱਤੇ। ਬਟ ਐਨੀਵੇਜ਼ ਟਿਕਟੋਕ ਚੱਲ ਰਿਹਾ, ਸਾਰੇ ਚੈਨਲ ਚੱਲ ਰਹੇ ਆ। ਸੋ ਆਪਾਂ ਹੁਣ ਤੁਹਾਡੇ ਅੱਗੇ ਹਾਜ਼ਰ ਕਰਦੇ ਹਾਂ ਜੀ ਸਾਡੇ ਜਿਹੜੇ ਮਿੱਤਰ ਨੇ ਸਰਬਜੀਤ ਕੌਰ ਲੁੱਦੜ, ਬਿਯੋਂਡ ਕੇਅਰ ਇੰਸ਼ੋਰੈਂਸ ਸੋਲਿਊਸ਼ਨ ਦੇ ਮਾਲਕ ਨੇ ਜੀ। ਵੱਡੀ ਵੱਡੀ ਟੀਮ ਇਹ ਰਨ ਕਰਦੇ ਆ ਇੰਸ਼ੋਰੈਂਸ ਨੂੰ। ਤੁਸੀਂ ਇਹਨਾਂ ਨੂੰ ਸੁੱਤਿਆਂ ਨੂੰ ਪੁੱਛ ਲਓ ਜੀ ਕਿਹੜੀ ਵਧੀਆ ਇੰਸ਼ੋਰੈਂਸ, ਤਾਂ ਫਿਰ ਵੀ ਸਹੀ ਸਲਾਹ ਦੇਣਗੇ। ਇਹ ਬੜਾ ਜ਼ਰੂਰੀ ਹੁੰਦਾ ਕਿ ਤੁਸੀਂ ਕਿਹੜੇ ਪ੍ਰੋਫੈਸ਼ਨਲ ਦੇ ਨਾਲ ਕੰਮ ਕਰੋ ਕਿਸੇ ਸਬਜੈਕਟ ਬਾਰੇ। ਸੋ ਇੰਸ਼ੋਰੈਂਸ ਦੇ ਫੀਲਡ ਦੇ ਵਿੱਚ ਜਿੰਨੀ ਇਹਨਾਂ ਨੂੰ ਜਾਣਕਾਰੀ ਹੈ, ਮੇਰਾ ਖਿਆਲ ਮੈਂ ਨਹੀਂ ਕਿਸੇ ਹੋਰ ਨੂੰ ਦੇਖੀ ਕਿ ਉਹਨਾਂ ਨੂੰ ਇੰਨੀ ਨੌਲੇਜ ਹੋ ਸਕਦੀ ਹੈ। ਅਤੇ ਦੂਸਰੀ ਗੱਲ ਇਹ ਹੈ ਕਿ ਸਰਵਿਸ ਦੀ ਅੱਡ ਗੱਲ ਹੈ, ਨੌਲੇਜ ਦੀ ਅੱਡ ਗੱਲ ਹੈ, ਕੁਆਲਿਟੀ ਆਫ ਸਰਵਿਸ ਵੀ ਬੜੀ ਵਧੀਆ ਇਹਨਾਂ ਦੀ। ਇਹਨਾਂ ਨੂੰ ਤੁਸੀਂ ਕਾਲ ਕਰ ਲਿਓ 4168793039। ਮੈਂ ਦੱਸਦਾ ਕਿ ਇਹ ਮੈਨੂੰ ਕਹਿਣ ਲਈ ਇਹਨਾਂ ਨੇ ਮੈਨੂੰ ਪੈਸੇ ਨਹੀਂ ਦਿੱਤੇ, ਫ੍ਰੀ ਦੀ ਮਸ਼ਹੂਰੀ ਕਰ ਰਹੇ ਇਹਨਾਂ ਦੀ। ਸੋ ਨੋ ਮਨੀ ਵਾਜ਼ ਕਲੈਕਟਿਡ ਫॉर ਸੇਇੰਗ ਦਿਸ। ਸੋ ਇਸ ਲਈ ਕਹਿ ਰਹੇ ਕਿ ਕੋਈ ਮੈਨੂੰ ਪਤਾ ਹੈ ਕਿ ਇਹ ਵਧੀਆ ਕੰਮ ਕਰਦੇ, ਇਹ ਰੀਅਲ estate ਦਾ ਵੀ ਕੰਮ ਕਰਦੇ ਆ। ਸੋ ਤੁਸੀਂ ਜਿਹੜੇ ਪਾਸੇ ਜਾਣੇ ਇਹਨਾਂ ਨਾਲ, ਕਹਿੰਦੇ ਕਿ ਸ਼ੰਭੂ ਦਾ ਦਿਮਾਗ ਤੋਂ ਦੋ-ਧਾਰੀ ਤਲਵਾਰ ਹੈ, ਇੱਦਾਂ ਇਹਨਾਂ ਦਾ ਜਿਹੜਾ ਸਕਿੱਲ ਹੈ ਉਹ ਦੋ-ਧਾਰੀ ਤਲਵਾਰ ਆ। ਅਤੇ ਅਸੀਂ ਤੁਹਾਡੇ ਅੱਗੇ ਰੂਬਰੂ ਕਰੀਏ ਜੀ ਸਰਬਜੀਤ ਕੌਰ ਲੁੱਦੜ ਜੀ ਨੂੰ। ਗੁੱਸੇ 'ਚ ਦੇਖ ਰਹੇ ਮੇਰੇ ਨਾਲ, ਮੈਂ ਰੁਕਣਾ ਜਾਵਾਂ 2 ਮਿੰਟ, ਗੁੱਸਾ ਥੋੜ੍ਹਾ ਠੰਡਾ ਹੋ ਜਾਏ, ਕਿਉਂਕਿ ਮੈਨੂੰ ਲੱਗਦਾ ਸਕਰੀਨ ਲਾਲ ਹੋਈ ਪਈ ਉਹਨਾਂ ਦੀ, ਪਤਾ ਨਹੀਂ ਕੀ ਚੱਕਰ ਕੀ ਹੈ। ਪੈਪਰ ਸਪਰੇ ਵੀ ਰੱਖਿਆ ਉਹਨਾਂ ਨੇ ਮਰਵਾ ਦੇ ਵਾਸਤੇ ਜੀ। ਲਓ ਜੀ, ਤੁਸੀਂ ਮੈਨੂੰ ਥ੍ਰੈਟ ਕਰੀ ਜਾਂਦੇ, ਚੱਕਰ ਕੀ ਹੈ ਅੱਜ? ਮੈਂ ਕਿਹਾ ਤੁਸੀਂ ਐਵੇਂ ਕਹੀ ਜਾਂਦੇ ਜੋ ਕਿ ਮੈਂ ਗੁੱਸਾ ਕਰਨ ਦੇ ਜਾਂ ਸਕਰੀਨ ਲਾਲ ਕੀਤਾ ਹੋਇਆ। ਇਸ ਲਈ ਮੇਰਾ ਵੈਸੇ ਡਰਿਆ ਫਿਰਦਾ ਕਿ ਲਾਲ ਰੰਗ ਕਿਉਂ ਆਇਆ, ਖਤਰੇ ਦੀ ਨਿਸ਼ਾਨੀ ਹੈ। ਖਤਰੇ ਦੀ ਨਿਸ਼ਾਨੀ ਹੈ। ਜੀ ਫॉर such a beautiful introduction and I will live up to your promise that you did over this ਕੀ ਕਹਿੰਦੇ ਆਪਣਾ for this cast. So see, sometimes I forget words. That's okay. I'm overwhelmed. पता कि I'm overwhelmed. मैं तो इतनी प्रभावित हो गई कि मेरे मुंह में शब्द ही गायब हो गए। ਉਹਦਾ ਮਤਲਬ ਸਮਝ ਆ ਜਾਂਦਾ। Exactly. ਹਾਂਜੀ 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 ਹਾਂਜੀ। ਵੀ ਜ਼ਿਆਦਾ ਬੰਦਾ ਗਾਲਾਂ ਕੱਢਣ ਨੂੰ ਫਿਰਦਾ ਪਰ ਸੋਚਦਾ ਕਿ ਰਹਿ ਨਹੀਂ ਦੇਣਾ ਗਾਲਾਂ ਕੱਢਾਂ ਜਾਂ ਬਹੁਤ ਜ਼ਿਆਦਾ। ਨਹੀਂ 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 ਨਹੀਂ, ਸੇਮ ਟੂ ਸੇਮ ਵਾਲੀ ਗੱਲ ਹੋ ਗਈ ਹੈ ਜੀ। I'm highly impressed and thank you so much for showing so much faith in my services and my knowledge and that is something that I take pride in. ਅੱਜ ਆਪਾਂ ਦੋ ਪਾਰਟੀਆਂ ਨੂੰ ਰਿਪਰੈਜ਼ੈਂਟ ਕਰ ਰਹੇ ਹਾਂ। ਮੈਂ ਕੰਜ਼ਰਵੇਟਿਵ ਰਿਪਰੈਜ਼ੈਂਟ ਕਰ ਰਿਹਾ, ਤੁਸੀਂ ਲਿਬਰਲ ਨੂੰ ਰਿਪਰੈਜ਼ੈਂਟ ਕਰ ਰਹੇ ਹੋ। And though like I voted for liberal but somewhere I also voted for conservative है ना। जिस तरह ਜਦੋਂ ਦੀਪਕ ਜੀ ਖੜੇ ਸੀ ਤੇ I was like I had all the votes for him। ਅੱਛਾ, ਮੈਂ ਸੋਚਿਆ ਤੁਸੀਂ ਮਤਲਬ ਇੱਕੋ ਵੋਟ ਤੇ ਦੋ ਕੈਂਡੀਡੇਟ ਸਿਲੈਕਟ ਕੀਤੇ, ਲਿਬਰਲ ਦਾ ਤੇ ਤੁਤਲੇ 25% ਇਹਨੂੰ 75% ਇਹਨੂੰ। ਸਹੀ ਗੱਲ ਹੈ। ਤੇ ਜਦੋਂ ਆਪਣੇ ਕੈਰੋਲਿਨ ਪੈਰਿਸ਼ ਖਲੋਤੇ ਸੀ, ਆਈ ਨੋ ਕਿ ਉਹ ਤੇ ਭਾਵੇਂ ਮਿਊਨਿਸਪਲ ਚ ਨੇ ਬਟ ਫਿਰ ਵੀ ਉਹ ਕਿੰਨਾ ਦੀ ਛਤਰ ਛਾਇਆ ਸਿਰ ਦੇ ਉੱਤੇ ਹੁੰਦੀ ਹੈ, ਥੋੜਾ ਜਿਹਾ ਤੁਹਾਨੂੰ ਆਈਡੀਆ ਹੋ ਹੀ ਜਾਂਦਾ ਹੈ, ਰਾਈਟ। ਸੋ ਆਈ ਆਲਵੇਜ਼ ਸਪੋਰਟਡ ਬੋਨੀ ਕਰੋਮਬੀ ਐਂਡ ਹੁਣ ਦੀਪਕ ਜੀ ਨੇ ਤੇ ਇਟਸ ਲਾਈਕ ਅ no doubt he is amazing. Now my friend is also looking into going into politics. Acha. So she is also choosing PC. PC with Paul Chima. Exactly the colors that Paul Chima is wearing today. So PC ਨੇ ਤਾਂ ਮੇਰਾ ਚੋਰੀ ਕੀਤਾ ਸਾਰਾ ਕਲਰ, ਮੇਰਾ ਨਾਮ ਦੇ stole everything. They stole everything. ਠੀਕ ਹੈ ਜੀ, ਨੰਬਰ ਜਿਹੜੇ ਹੈਗੇ ਆ ਅਸੀਂ ਡਿਸਕਸ ਕਰ ਦਿੱਤੇ, ਅਸੀਂ ਆਪਣੀ ਜਿਹੜੀ ਭਾਵ ਸੀਗੀ ਕੱਢ ਦਿੱਤੀ ਹੈ। ਹੁਣ ਹੌਲੀ ਹੌਲੀ ਜਿਹੜੀ ਹੈ ਅਸੀਂ ਇਹਨੂੰ ਨਾਲ ਨਾਲ ਰਨ ਕਰਦੇ ਰਹਾਂਗੇ, ਵਿੱਚ ਡੇਟਾ ਜਿਹੜਾ ਹੈਗਾ। ਤੁਸੀਂ ਸੁਣਾਓ ਕਿੱਦਾਂ ਅੱਜ ਤੁਸੀਂ ਮਤਲਬ ਕਿੰਨੇ ਕੁ ਤੁਸੀਂ ਅੱਜ ਕਰ ਦਿੱਤੇ, ਲੋਕਾਂ ਨੂੰ ਸਿਕਿਉਰ ਪ੍ਰੋਟੈਕਟ ਕਰ ਦਿੱਤਾ? couple of them policy that ਇਹ ਹੋਈ ਜਿਹੜਾ ਡੇਟਾ ਹੈ ਨਾ, ਜਿਸ ਤਰ੍ਹਾਂ ਅਸੀਂ ਵੀ ਆਰ ਸੋ ਈਗਰ ਟੂ ਨੋ ਕਿ ਬਿਟਕੋਇਨ ਦਾ ਪ੍ਰਾਈਸ ਕਿੱਥੇ ਜਾ ਰਿਹਾ, ਇਥੇਰੀਅਮ ਦਾ ਕਿੱਥੇ ਜਾ ਰਿਹਾ, ਭਾਵੇਂ ਅਸੀਂ ਲੈਣਾ ਨਾ ਹੋਵੇ, ਸਾਨੂੰ ਕੋਈ ਉਹਦੀ ਲੋੜ ਨਾ ਹੋਵੇ, ਅਸੀਂ ਉਹ ਤੋਂ ਬੈਟਰ ਵੀ ਕਰ ਰਹੇ ਹੈ ਨਾ। ਰੀਅਲ ਸਟੇਟ ਦਾ ਜਾਂ ਅਸੀਂ ਕੋਈ ਵੀ ਡੇਟਾ ਦੇਖੀਏ, ਪੀਪਲ ਉਹ ਇੰਨੀ ਐਕਸਾਈਟਿਡਲੀ ਸੁਣਦੇ ਨੇ ਸਿਰਫ ਨੌਲੇਜ ਵਾਸਤੇ, ਹੈ ਨਾ। ਚਾਹੇ ਉਹ ਆਰਾਮ ਨਾਲ ਘਰ ਪੇ ਆਫ ਕਰਕੇ ਬੈਠੇ ਹੋਣ, ਉਹਨਾਂ ਨੂੰ ਕੋਈ ਲੈਣਾ ਦੇਣਾ ਨਹੀਂ ਹੈ ਵੀ ਉਹਨਾਂ ਨੇ ਨਾ ਖਰੀਦਣਾ ਨਾ ਵੇਚਣਾ ਜੀ।
but they are so excited. But when we talk about ਇੰਸ਼ੋਰੈਂਸ ਤੋਂ ਤੇ ਇੰਜ ਭੱਜਦੇ ਨੇ ਲੋਕੀ ਗੱਲ ਕਰਨ ਬਾਰੇ ਕਿ ਜਿਸ ਤਰ੍ਹਾਂ ਪੁਰਾਣੇ ਜ਼ਮਾਨੇ ਦੇ ਵਿੱਚ ਨਾ ਯਾਦ ਆ ਆਪਣੇ ਇੱਕ ਬੜੀ ਪੁਰਾਣੀ ਅਨਟੱਚੇਬਲ ਦੀ ਪ੍ਰਥਾ ਚੱਲਦੀ ਹੁੰਦੀ ਸੀ, ਅਛੂਤ ਵਾਲੀ, ਰਾਈਟ? ਹਾਂਜੀ ਹਾਂਜੀ। ਇੰਸ਼ੋਰੈਂਸ ਦੀ ਗੱਲ ਕਰੋ ਤੇ ਲੋਕੀ ਇੰਜ ਭੱਜਦੇ ਵੀ ਜਿਵੇਂ ਕਿਸ ਤਰ੍ਹਾਂ ਮਤਲਬ ਕਿ ਉਹ ਅਛੂਤ ਵਾਲੀ ਕੋਈ ਗੱਲ ਕਰਤੀ ਹੈ ਵੀ ਨਾ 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 ਇਹ ਤੋਂ ਤੇ ਭੱਜ ਜਾਓ। ਅੱਛਾ। ਐਂਡ like seriously ki irrespective of the fact whether you are going to buy a Bitcoin or Ethereum, or whether you are going to invest into cryptocurrency, or whether you Ambani called Rihanna on the pre-wedding or whatever, what is important is your family, your promise to your family, that irrespective whether I am there or not, you will be, my family will be taken care of financially. ਜੀ। What are you doing about that promise? ਪਰ ਗੱਲ ਇਹ ਹੈ ਕਿ ਲੋਕਾਂ ਦੀ ਜਿਹੜੀ ਸੋਚ ਹੈ ਨਾ ਉਹਨੂੰ ਅਸੀਂ ਚੇਂਜ ਨਹੀਂ ਕਰ ਸਕਦੇ, ਪਰ ਅਸੀਂ ਇੱਕ ਗੱਲ ਕਰ ਸਕਦੇ ਹਾਂ, ਉਹ ਇਹ ਕਰ ਸਕਦੇ ਹਾਂ ਕਿ ਅਸੀਂ ਉਹਨਾਂ ਨੂੰ ਇੰਸਪਾਇਰ ਕਰ ਸਕਦੇ ਹਾਂ ਕਿ ਦਿਸ ਇਜ਼ ਦਾ ਰਾਈਟ ਵੇ, ਅਤੇ ਤੁਸੀਂ ਇਹਦੇ ਬਾਰੇ ਥੋੜ੍ਹਾ ਸੋਚ ਕੇ ਦੇਖੋ। ਉਹਦੇ ਨਾਲ ਜਦੋਂ ਅਸੀਂ ਕੋਈ ਉਹਨਾਂ ਨਾਲ ਰੀਅਲ ਸ਼ੇਅਰ ਕਰਦੇ ਹਾਂ ਨਾ ਸਿਨੈਰੀਓ, ਜਿਵੇਂ ਲੋਕਾਂ ਨੂੰ ਬੈਨੀਫਿਟ ਮਿਲਿਆ, ਪਰਿਵਾਰ ਕੋਈ ਪ੍ਰੋਟੈਕਟ ਹੋਇਆ, ਅਤੇ ਉਹ ਜ਼ਿਆਦਾ ਉਹਨਾਂ ਨੂੰ ਇੰਸਪਾਇਰ, ਪੀਪਲ ਰਿਲੇਟ ਟੂ ਸਟੋਰੀਜ਼ ਮੋਰ ਦੈਨ ਦੇ ਰਿਲੇਟ ਟੂ ਫੈਕਟਸ ਔਰ ਡੇਟਾ, ਸੁਣ ਲੈਂਦੇ ਆ। ਪੌਲ ਜੀ ਤੁਸੀਂ ਮੇਰੇ ਵੈਬਸਾਈਟ ਤੇ ਜਾਇਓ, ਇੱਕ ਰਿਵਿਊਜ਼ ਵਾਲੀ WhatsApp ਤੇ ਤੁਹਾਨੂੰ ਮੈਂ ਲਿੰਕ ਭੇਜਾਂ? ਨਹੀਂ ਜੀ, ਹੁਣ ਤੁਸੀਂ ਪ੍ਰੋਗਰਾਮ ਦੱਬੀ ਚੱਲੋ, ਹੈ ਨਾ? ਸੋ ਉਹਦੇ ਵਿੱਚ ਤੁਸੀਂ ਜਾਇਓ, people are writing the reviews. This person I don't remember, like, because he said Shahji, so I don't have any client with that name. Maybe that is their like pet name, we call nickname. So he writes like everything all positive, that she was here, and he even attached the bill that got paid. Achha. So if I'm not wrong, this is the client that father-in-law got hospitalized in Trillium. So that could be like maybe just known by another name or maybe he has another name on Google. Like people are writing, family ਦਾ people are writing that ਆਪਣਾ ਅਕਾਊਂਟ ਨਹੀਂ ਹੁੰਦਾ ਤੇ ਉਹ ਬੱਚੇ ਨੂੰ ਕਹਿੰਦੇ ਤੂੰ ਆਪਣੇ ਵੱਲੋਂ ਰਾਈਟ ਕਰ ਦੇ, ਇਦਾਂ ਦਿਖਦਾ ਕੁਝ ਨਹੀਂ ਜੀ। ਤੁਹਾਡੇ ਮੈਸੇਜ ਆ ਕਿ $10,000 ਰਿਸੀਵਡ, ਤੁਹਾਡੇ ਨੋਟਿਸ। ਹਾਂਜੀ, ਉਹ ਤੁਸੀਂ ਆਪਣਾ ਭੇਜੋ ਤੇ ਮੈਂ ਭੇਜ ਦਿੰਦੀ ਉਹਦੇ ਵਿੱਚ। So it's just like people are writing such big reviews with pictures and everything, right? ਜੀ ਜੀ। So ਉੱਥੇ ਤੁਹਾਨੂੰ ਦਿਖਦਾ ਹੈ ਕਿ ਯਾਰ this is something you're doing, that's ਹੋਰ ਇਹਦੇ ਨਾਲੋਂ ਵੱਡਾ ਟੈਸਟੀਮੋਨੀਅਲ ਕੀ ਚਾਹੀਦਾ ਹੈ ਕਿ ਇੰਸ਼ੋਰੈਂਸਸ ਵਰਕ। ਸਿਰਫ ਦੋ ਹੀ ਕੰਡੀਸ਼ਨ ਦੇ ਵਿੱਚ ਤੁਹਾਨੂੰ ਇੰਸ਼ੋਰੈਂਸ ਪੇ ਨਹੀਂ ਕਰੇਗੀ, ਜਾਂ ਤੇ ਤੁਸੀਂ ਝੂਠ ਬੋਲਿਆ ਜੀ, ਜਾਂ ਤੁਹਾਡੇ ਏਜੰਟ ਨੇ ਝੂਠ ਬੋਲਿਆ ਜੀ। ਸੋ ਦੋਨੇ ਹੀ ਸਿਨੈਰੀਓਸ ਦੇ ਵਿੱਚ ਕੰਪਨੀ ਦਾ ਕੋਈ ਕਸੂਰ ਨਹੀਂ ਹੈ। ਲੋਕੀ ਕਹਿ ਦਿੰਦੇ ਕੰਪਨੀ ਮਾੜੀ ਹੈ, ਕੰਪਨੀ ਨਹੀਂ ਮਾੜੀ। ਜੇ ਕੰਪਨੀ ਮਾੜੀ ਹੁੰਦੀ ਤੇ 100 ਸਾਲ ਪੁਰਾਣੀਆਂ ਕੰਪਨੀਆਂ ਚੱਲ ਰਹੀਆਂ ਨੇ, 120 ਸਾਲ ਪੁਰਾਣੀਆਂ ਕੰਪਨੀਆਂ ਚੱਲ ਰਹੀਆਂ ਨੇ, ਉਹ ਕਿਉਂ ਚੱਲ ਰਹੀਆਂ ਨੇ? ਜੇ ਉਹ ਮਾੜੀਆਂ ਹੁੰਦੀਆਂ ਤਾਂ ਉਹ ਨਾ ਚੱਲਦੀਆਂ ਜੀ। ਜੇ ਤੁਹਾਡੇ ਇੰਸ਼ੋਰੈਂਸ ਕਲੇਮ 'ਚ ਕੋਈ ਇਸ਼ੂ ਆ ਰਿਹਾ ਵਾ ਤੇ ਲੁੱਕ ਇਨਟੂ the information that was provided to the insurance company. So either you hid some information you did not provide, or your agent did not pass on the information that you gave to the company. Now मैं एक policy लिखी सी एक बारी, so one of my client she had visited urgent care about a year ago and she forgot to tell about that. अच्छा। So policy hogi, she remembered after about 2-3 months. जी। So she just called me, hey Sarab, I just remember I was packing up my last year's files that I visited last year January to this urgent care center. I was like, what happened? And she was like, I had severe stomachache. They ran some diagnostics tests. अच्छा जी। हाँ जी, चली चलो। They ran some diagnostic tests. And they found nothing. It was just some, like some kind of stomach issue, but nothing to worry about. So she had told me over the phone
That's it. Wow. I could have avoided and I could have just not let the insurance company know. I sent an email to the insurance company referring to the client's policy number and everything, that this is what client just remembers. Let me know if you guys want to follow up or anything. अच्छा जी. So insurance company writes me back that we already had this information from the attending physician's statement जी. and it's all good. And then I asked them, can you please send me that this was noted? And they said this email is good enough. So I अच्छा जी. made a PDF of that email and I sent it to the client. In a God forbid scenario, on the road, 20 years down the road, she dies of a stomach cancer. जी. So company cannot now say, thank you. So company now cannot say that this we did not have this information. So it's very, very, very important. And this guy has even posted the bill. And he was like, I don't want to think people that I'm just lying. I was like, okay. So these are like amazing reviews. Now, what else people want? बिल्कुल जी. So this कुछ नहीं small चाहिए. thing, we need to get that information out. So this was the that's the same client that I was talking about. Now, yeah. So this is like we do help people. We work for them. मेरा So काम लिखते जड़ा हैं है जी, serve is a superwoman who will assist you from the beginning till the end of any life/travel insurance help. Her insurance expertise is unmatched and her skills are incomparable. Once you are her client, you will always be her client. She always works diligently, and in case of any emergency, she arrives before the ambulance. Serve 911. Recently, she worked selfless and was available 24/7 when her dad-in-law on supervisor travel insurance suffered a sudden heart attack. Trillium Hospital paid 67,000 bill to the insurance company and the claim was processed successfully and the amount was paid directly to the hospital. She guided me through each step in the need of the hour and she stood with me in tough times. If you also want to stay peace of mind and desire and adorable customer service, always buy the life insurance or travel insurance from one and only SARAB Ludard Beyond Care in Service Solution. अच्छा, एक कोई different company की गल कर रहे हैं. नहीं, Beyond Care Insurance. So that's okay. So fabulous, congratulations. तुसी He was so happy by the service that he wrote service. जी. He was his own Trillium Health partner. ਇਹ Yes. ਜਿਹੜੀ statement ਹੈਗੀ ਹੈ ਨਵੰਬਰ ਪਿਛਲੇ ਸਾਲ ਦੀ. हाँ जी. So I now that I saw that this is the same client that we were talking about the other day. So ਅਸੀਂ ਜਦੋਂ ਕੰਮ ਕਰਦੇ ਹਾਂ Paul ji, that is how I like to work and that is how my team works. So मेरी team ਨੂੰ ਇਹ ਪਤਾ ਹੈ ਕਿ if somewhere they can't help, जी. Sarab is there. We can always tell Sarab, okay, hey Sarab, this is a client. I am like right now I am in Florida or I am in India or I am not available or I do not know how to deal with this client. Can you please help? जी. That's fantastic ਜੀ. ਮੈਂ ਦੇਖ ਰਿਹਾ ਤੁਹਾਡੇ ਰਿਵਿਊਜ਼ ਜਿੰਨੇ ਵੀ ਹੈਗੇ ਆ ਉਹ ਸਾਰੇ 5 ਸਟਾਰ ਹੀ ਆ ਰਹੇ ਆ. ਓਵਰਆਲ ਤੁਹਾਡਾ 5 ਸਟਾਰ ਹੀ ਚੱਲ ਰਿਹਾ. Yeah, actually website is still under it's rebuilding because ਜਿਹੜੀ ਸਾਡੀ ਦੂਸਰੀ ਜਿਹੜੀ ਅਸਲੀ ਵੈਬਸਾਈਟ ਚੱਲ ਰਹੀ ਸੀ ਉਹ I don't know, it's hacked or something. We don't have access to it anymore. ਪਤਾ ਕੀ ਗੱਲ ਹੈ, ਤੁਸੀਂ ਇਹਨਾਂ ਜਿਹੜੇ ਰਿਵਿਊਜ਼ ਨੇ ਨਾ ਤੁਸੀਂ ਇਹਨਾਂ ਨੂੰ ਉਹ ਨਹੀਂ ਕਰ ਸਕਦੇ, ਫਾਲਸੀਫਾਈ ਨਹੀਂ ਕਰ ਸਕਦੇ ਕਿਉਂਕਿ ਗੂਗਲ ਦੇ ਉੱਤੇ ਰੀਅਲ ਰਿਵਿਊਜ਼ ਹੀ ਆਉਂਦੇ ਆ. ਲੋਕਾਂ ਨੂੰ ਆਪਣਾ ਸਾਈਨ ਇਨ ਕਰਨਾ ਪੈਂਦਾ ਐਂਡ ਦੇ ਹੈਵ ਟੂ ਡੂ ਸਮ ਐਫਰਟਸ ਬਿਫੋਰ ਦੇ ਰਾਈਟ ਅ ਰਿਵਿਊ. ਫਿਰ ਉਹ ਅਪਰੂਵਲ ਲਈ ਆਉਂਦਾ. ਤੁਸੀਂ ਅਪਰੂਵਲ ਲਈ ਮੈਂ ਗੂਗਲ ਰਿਵਿਊ ਨਹੀਂ ਆਉਂਦਾ, ਦੇ ਜਸਟ ਗੋ ਆਨਲਾਈਨ. ਨਹੀਂ ਅਪਰੂਵਲ ਨਹੀਂ ਆਉਂਦਾ ਬਟ ਸਟਿਲ ਸਾਨੂੰ ਨੋਟੀਫਿਕੇਸ਼ਨ ਆਉਂਦੀ ਹੈ ਵੀ ਡੂ ਯੂ ਰਿਵਿਊ ਦਾ ਰਿਵਿਊ. ਜੀ. So we always you want to reply to that. Fantastic ਹੈ ਜੀ. ਸਾਨੂੰ ਤੇ ਕੋਈ ਦਿੰਦਾ ਨਹੀਂ ਹਜ਼ਾਰ ਰਿਵਿਊ ਪਰ ਚਲੋ ਤੁਹਾਨੂੰ ਤਾਂ ਮਿਲਿਆ, that's fine. So there are other clients ਜਿਨ੍ਹਾਂ ਦੀ photos are not matching but ਕਿਉਂਕਿ ਉਹ ਉੱਥੇ photo ਕੋਈ ਹੋਰ ਆ ਰਹੀ ਵੀ the website as I told you is this is a new website that we are building
ਜੀ ਤੇ ਪੁਰਾਣੀ ਵੈਬਸਾਈਟ ਜਿਹੜੀ ਸੀ ਉਹ ਸਾਡੀ ਚੱਲ ਨਹੀਂ ਰਹੀ ਹੈ, ਲਾਈਕ ਆਈ ਡੋਂਟ ਹੈਵ ਐਕਸੈਸ ਟੂ ਇਟ, ਇਟਸ ਸਟਿਲ देयर but I have lost my admin access and I'm trying, so that's another story. But we are sending the link and people are posting or something, so I have no idea what's happening there, but something is coming up, something good is coming up. So ਜੀ ਇਸ ਕਰਕੇ ਜਦੋਂ ਅਸੀਂ ਗੱਲ ਕਰਦੇ ਹਾਂ ਅਸੀਂ ਇੰਸ਼ੋਰੈਂਸ ਦੀ ਵੀ ਪਲੀਜ਼ ਡੂ ਨਾਟ, ਜਿਸ ਤਰ੍ਹਾਂ ਤੁਸੀਂ ਜੇ ਤੁਹਾਨੂੰ ਕੋਈ ਮੈਡੀਕਲ ਇਸ਼ੂ ਆ ਤੇ ਤੁਸੀਂ ਉਹਦਾ ਜਾ ਕੇ ਡਾਕਟਰ ਕੋਲੋਂ ਸਲਾਹ ਲਓਗੇ, ਤੁਸੀਂ ਕਿਸੇ ਅਣਜਾਣ ਬੰਦੇ ਕੋ ਜਾ ਕੇ ਸਲਾਹ ਨਹੀਂ ਲੈਂਦੇ, ਠੀਕ ਆ। ਛੋਟੇ ਛੋਟੇ ਟੋਟਕੇ ਸਾਡੇ ਸਾਰਿਆਂ ਕੋ ਹੁੰਦੇ, ਚਲੋ ਜੀ ਢਿੱਡ ਪੀੜ ਹੁੰਦੀ ਉਹ ਥੋੜਾ ਜਿਹਾ ਲੂਣ ਜਵੈਣ ਖਾ ਕੇ ਦੇਖ ਲਾ, ਦੈਟਸ ਅ ਡਿਫਰੈਂਟ ਸਟੋਰੀ। ਜੀ ਬਟ ਜੇ ਕਿਸੇ ਨੂੰ ਤੁਸੀਂ ਜਾ ਕੇ ਕਹਿ ਰਹੇ ਹੋ ਕਿ ਮੇਰੇ ਜੀ 3 ਦਿਨ ਹੋ ਗਏ ਸਿਵੀਅਰ ਸਟਮਕ ਏਕ ਹੋ ਰਹੀ ਹੈ, ਯੂ ਡੂ ਨਾਟ ਗੋ ਐਂਡ ਆਸਕ your neighbor or your family, you go see the doctor. ਜਦੋਂ ਤੁਸੀਂ ਇਸੇ ਤਰ੍ਹਾਂ ਇੰਸ਼ੋਰੈਂਸ ਦਾ ਕੰਮ ਕਰਨਾ ਹੈ ਜਾਂ ਰੀਅਲ ਸਟੇਟ ਹੈ ਜਾਂ ਟੈਕਸਸ ਹੈ, go see a professional. ਤੁਹਾਨੂੰ 2 ਪੈਸੇ ਵੱਧ ਦੇਣੇ ਪੈ ਜਾਣਗੇ, ਬਟ you will get a great opinion and educated opinion and educated advice. Yeah. ਸੋ ਇਟਸ ਨਾਟ ਕਿ ਤੁਹਾਨੂੰ ਕਿਸੇ ਨੇ ਆਪਣੇ ਉਹਦੇ ਤੇ ਦੇ ਦਿੱਤਾ ਵੀ ਹਾਂ ਬਈ ਬੈਠੇ ਬੈਠੇ ਨੂੰ ਇੱਕਦਮ ਕਿਸੇ ਨੂੰ ਚਾਨਣ ਹੋਇਆ ਓਕੇ ਆਹ ਐਡਵਾਈਸ ਦੇ ਦਾਂ ਮੈਨੂੰ। ਜਿਹੜੀ ਵੀ ਤੁਹਾਡੀ ਐਡਵਾਈਸ ਆ ਰਹੀ ਹੈ ਇਟ ਵਿਲ ਕਮ ਫਰੋਮ ਐਕਸਪੀਰੀਅੰਸ ਐਂਡ ਫਰੋਮ ਲਰਨਿੰਗ। ਇਸੇ ਕਰਕੇ ਗਵਰਨਮੈਂਟ ਨੇ ਜਿਹੜੇ ਲਾਇਸੈਂਸਸ ਕਿਉਂ ਬਣਾਏ ਹੈ, ਕੰਟੀਨਿਊਇੰਗ ਐਜੂਕੇਸ਼ਨ ਅਸੀਂ ਕਿਉਂ ਕਰਦੇ ਹਾਂ, ਸਾਡੇ ਲਾਇਸੈਂਸ ਨਹੀਂ ਰਿਨਿਊ ਹੁੰਦੇ ਜੇ ਅਸੀਂ ਸੀਈ ਦੇ ਸਰਟੀਫਿਕੇਟ ਅਪਲੋਡ ਨਾ ਕਰੀਏ। ਦੈਟਸ ਰਾਈਟ। So ਕਿਉਂ ਇੰਨੇ why are they taking so many measurements to make sure कि as an insurance advisor we are on top of our education and ਅਸੀਂ ਆਪਣੇ ਆਪ ਨੂੰ upgrade ਕਰ ਰਹੇ ਹਾਂ, ਅਸੀਂ ਆਪਣੇ ਆਪ ਨੂੰ update ਕਰ ਰਹੇ ਹਾਂ। ਥੋੜੇ ਦਿਨ ਪਹਿਲਾਂ ਦਾ ਤੁਹਾਨੂੰ ਕੇਸ ਦੱਸਦੀ ਹਾਂ, ਮੈਂ ਕਿਸੇ ਦੀ ਇਸ ਤਰ੍ਹਾਂ ਟਰੈਵਲ ਇੰਸ਼ੋਰੈਂਸ ਕਰਨੀ ਸੀ ਐਂਡ ਆਈ ਟੋਲਡ them ਕਿ ਇਹਨਾਂ ਦੀ ਇੱਕ ਪੇਰੈਂਟ ਦੀ ਇੰਸ਼ੋਰੈਂਸ ਜਿਹੜੀ ਆ ਉਹ ਪੋਸੀਬਲ ਨਹੀਂ ਹੈ, ਤਾਂ ਦੂਸਰੇ ਪੇਰੈਂਟ ਦੀ ਆਪਾਂ ਕਰ ਦਾਂਗੇ। ਤੇ ਜਿਹੜਾ ਪਹਿਲਾ ਇੱਕ ਪੇਰੈਂਟ ਹੈ ਜਿਨ੍ਹਾਂ ਦੀ ਪ੍ਰੀ ਐਗਜ਼ਿਸਟਿੰਗ ਪੋਸੀਬਲ ਨਹੀਂ, ਉਹਨਾਂ ਦੀ ਆਪਾਂ ਨੋ ਪ੍ਰੀ ਐਗਜ਼ਿਸਟਿੰਗ ਵਾਲੀ ਕਰ ਦਾਂਗੇ ਜੀ। ਸੋ ਦੇ ਆਰ ਲੈਂਡਿੰਗ ਐਂਡ ਆਈ ਕਾਲ them a day before the landing that your parents will be landing tomorrow, let's do the policy. And the person tells me, oh no, somebody told my husband that because they are already in plane from India, now they will not get insurance. Acha. I was like, who's that somebody? Oh, that is his friend from last 10 years. Who the hell said that? I was like, if he is his friend from last so many years, when did he come to Canada? Last week. So the person who is not licensed, who doesn't have any experience in insurance and everything, he is advising the person that once your parents have, or once the person has boarded the plane, they cannot get insurance. And here we are giving insurance to people who are living in Canada on visitor or super visa for 1 year, and we still give them insurance. There are policies, there are terms and conditions. कुछ waiting period लगता है भी जी ਅਸੀਂ ਇੰਜਰੀ ਵਾਸਤੇ no waiting period, but illness ਵਾਸਤੇ ਕੋਈ 2 ਦਿਨ ਦਾ, ਕੋਈ 5 ਦਿਨ ਦਾ, ਕੋਈ 14 ਦਿਨ ਦਾ, ਕੋਈ even 30 days ਤੱਕ ਦਾ waiting period ਲੱਗਦਾ ਹੈ ਜੀ, right? But it all depends upon individual circumstances. ਉਹਨਾਂ ਨੇ insurance ਨਹੀਂ ਕਰਾਈ, can you believe it? Yeah, I can totally believe ਜੀ, ਮੈਨੂੰ believe ਕਰਨ ਦਾ you are not trusting the person who has 16 years of experience into the industry over the words of a person who knows nothing about insurance industry. ਬਿਲਕੁਲ ਸਹੀ ਗੱਲ ਹੈ। So people need to understand that ਇੱਕ ਬਹੁਤ ਆਪਣੀ US ਦੀ ਵੈਬਸਾਈਟ ਆ ਜੀ, lifehappens.org। ਲਾਈਫ ਹੈ, ਹਾਂਜੀ ਮੈਂ ਕਿਹਾ ਮੈਂ ਦੇਖੀ ਹੋਈ ਹੈ ਜੀ, lifehappens.org। ਤੁਸੀਂ ਉਹਦੇ ਤੇ ਕਿਤੇ ਪੌਲ ਜੀ ਸਟੋਰੀਜ਼ ਸੁਣਿਓ ਤੁਸੀਂ ਜੀ, ਦੇ ਆਰ ਰੀਅਲ ਵੈਬਸਾਈਟ, ਆਪਾਂ ਸ਼ਾਇਦ ਇੱਕ ਵਾਰ ਡਿਸਕਸ ਵੀ ਕੀਤਾ ਸੀਗਾ ਇਹ ਵੈਬਸਾਈਟ ਜੀ, ਕੀਤੀ ਸੀ। ਦੇ ਆਰ ਰੀਅਲ ਪੀਪਲ ਐਂਡ ਹਾਊ देयर lives were impacted with or without insurance. So ਜਿਸ ਤਰ੍ਹਾਂ ਅਸੀਂ ਗੱਲ ਕਰਦੇ ਹਾਂ ਕਿ ਘਰ ਬਹੁਤ ਜ਼ਰੂਰੀ ਹੈ, ਚਾਹੇ ਉਹ ਕਿਰਾਏ ਦਾ ਹੀ ਹੋਵੇ ਜੀ,
ਇੰਸ਼ੋਰੈਂਸ ਇਸੇ ਤਰ੍ਹਾਂ ਬਹੁਤ ਜ਼ਰੂਰੀ ਹੈ, ਚਾਹੇ ਉਹ ਟਰਮ ਹੀ ਹੋਵੇ। ਸਹੀ ਗੱਲ ਹੈ। ਸੋ ਇਟਸ ਵੈਰੀ ਵੈਰੀ ਮੈਂਡੇਟੋਰੀ ਟੂ ਹੈਵ ਇੰਸ਼ੋਰੈਂਸ। ਹੁਣ ਸਿਨੈਰੀਓ ਅਸੀਂ ਲੈਂਦੇ ਹਾਂ ਕਿ ਸਿੰਗਲ ਹੈ ਪਰਸਨ ਐਂਡ ਉਹਦੇ ਅਸੀਂ ਕਹਿ ਦਿੰਦੇ ਹਾਂ ਵੀ ਨਾ ਉਹਦੇ ਫੈਮਿਲੀ 'ਚ ਉਹਦੇ ਕੋਈ ਫੈਮਿਲੀ ਨਹੀਂ ਹੈ ਉਹਦੀ। ਅੱਛਾ। So this person is a single person. Now he will come with a question that, Sarab, why do I need life insurance? I agree. You don't need life insurance. But what about critical illness? What disability insurance? ਥੋੜਾ ਜਿਹਾ ਮੈਂ ਉਹਦੇ 'ਚ ਇਹ ਗੱਲ ਕਰੂੰਗਾ ਕਿ ਜਿਹੜੇ ਪਿਛਲੇ ਪੇਰੈਂਟਸ ਹੈਗੇ ਆ, ਜੇ ਬੱਚੇ ਨੂੰ ਕਿਸੇ ਨੂੰ ਹੋ ਜਾਏ ਕੁਛ, ਜੇ ਜੌਬ 'ਚ ਹੈਗੇ ਆ ਜਾਂ ਖੇਤੀਬਾੜੀ ਕਰਦੇ ਆ, ਜੋ ਵੀ ਕਰਦੇ ਆ ਆਪਣੀ ਰੋਜ਼ੀ ਰੋਟੀ ਦੇ ਇੰਤਜ਼ਾਮ, ਜਾਂ ਬੱਚੇ 'ਤੇ ਡਿਪੈਂਡੈਂਟ ਹੈਗੇ ਆ, ਤੁਸੀਂ ਭਾਵੇਂ ਸਿੰਗਲ ਹੋ, ਜੇ ਸਿੰਗਲ ਬੱਚੇ ਦੀ ਡੈਥ ਹੁੰਦੀ ਆ, ਬੱਚਿਆਂ ਤੱਕ ਸ਼ਾਇਦ ਲੋੜ ਨਹੀਂ ਗੀ, ਪਰ ਉਹ ਜਿਹੜੇ ਪਿੱਛੇ ਬੰਦੇ ਰਹਿ ਗਏ ਆ ਉਹਨਾਂ ਨੂੰ ਸ਼ਾਇਦ ਲੋੜ ਪੈ ਸਕਦੀ ਆ। ਮੈਂ ਕਹਿ ਰਹੀ ਹਾਂ ਕਿ ਇਹ ਬੰਦਾ ਹੈ ਵੀ ਜਿਹਦੇ ਪਿੱਛੇ ਵੀ ਕੋਈ ਨਹੀਂ ਆ, ਫੋਰ ਐਗਜ਼ਾਮਪਲ ਵੀ ਉਹਦੇ ਨਾ ਕੋਈ ਪੇਰੈਂਟਸ ਆ, ਨਾ ਕੋਈ ਨਾਨਕੇ ਦਾਦਕੇ ਆ, ਨਾ ਉਹਦਾ ਕੋਈ ਬਾਲ ਬੱਚਾ ਹੈ, ਨਾ ਕੁਝ ਵੀ ਨਹੀਂ ਹੈ। ਉਹ ਬੰਦਾ ਕਹਿੰਦਾ ਜੀ ਮੈਂ ਇਕੱਲਾ ਹੀ ਹਾਂ ਇਸ ਦੁਨੀਆ ਤੇ ਮੈਨੂੰ ਤਾਂ ਇੰਸ਼ੋਰੈਂਸ ਦੀ ਲੋੜ ਨਹੀਂ ਹੈ। ਠੀਕ ਹੈ, ਉਹਨੂੰ ਤੁਹਾਨੂੰ ਲਾਈਫ ਇੰਸ਼ੋਰੈਂਸ ਦੀ ਲੋੜ ਨਹੀਂ ਹੈ, ਮੰਨ ਲਿਆ ਅਸੀਂ। ਤੁਸੀਂ ਆਪਣੀ ਫਾਈਨਲ ਐਕਸਪੈਂਸਿਸ ਦੀ ਇੰਸ਼ੋਰੈਂਸ ਕਰਕੇ ਆਪਣੇ ਫਿਊਨਰਲ ਹੋਮ ਨੂੰ ਬੈਨੀਫੀਸ਼ਰੀ ਕਰ ਸਕਦੇ ਹੋ ਵੀ ਆ ਮੇਰਾ ਫਿਊਨਰਲ ਹੋਮ, ਇਹ ਤਾਂ ਬੈਨੀਫੀਸ਼ਰੀ। ਤੁਸੀਂ ਆਪਣੀ ਕ੍ਰਿਟੀਕਲ ਇਲਨੈਸ ਲੈ ਸਕਦੇ ਹੋ ਵੀ ਗੋਡ ਫੋਰਬਿਡ ਜਦੋਂ ਤੱਕ ਤੁਸੀਂ ਜੀਂਦੇ ਹੋ, ਜੇ ਤੁਹਾਨੂੰ ਕੁਝ ਸਿਕਨੈਸ ਹੋ ਜਾਏ, ਯੂ ਸ਼ੁੱਡ ਹੈਵ ਮਨੀ। ਤੁਸੀਂ ਆਪਣੀ ਡਿਸੇਬਿਲਿਟੀ ਇੰਸ਼ੋਰੈਂਸ ਕਰਾ ਸਕਦੇ ਜੋ ਵੀ ਇਫ ਯੂ ਕੈਨੋਟ ਮੇਕ ਅਰਨ ਇਨਕਮ ਟੂ ਸਪੋਰਟ ਯਰ ਲਾਈਫ ਸਟਾਈਲ, ਦਿਸ ਇਜ਼ ਸਮਥਿੰਗ ਦੈਟ ਯੂ ਨੀਡ ਪਰ ਮੰਥ। ਤੁਸੀਂ ਆਪਣੇ ਕੋਲ ਇੱਕ ਹਾਂਜੀ ਪਿੱਛੇ ਜੇ ਕੀ ਹੋਇਆ ਕਿ ਇੱਕ ਬੱਚਾ ਫੜਿਆ ਗਿਆ 17 ਸਾਲ ਦਾ, ਗੱਡੀ ਚਲਾਉਂਦਾ ਹੋਇਆ ਹਾਈਵੇ ਦੇ ਉੱਤੇ, ਤੇ ਐਲਕੋਹਲ ਨਾਲ ਚੂਨੋ ਹੋਇਆ ਪਿਆ ਸੀਗਾ। 17 ਸਾਲ ਦਾ ਬੱਚਾ। ਦੈਟ ਵਾਸ ਹਿਜ਼ ਸੈਕਿੰਡ ਅਫੈਂਸ, ਡਰਾਈਵਿੰਗ ਅੰਡਰ ਇਨਫਲੂਐਂਸ। ਠੀਕ ਹੈ, ਜੇ ਇਹੋ ਜਿਹੇ ਬੰਦੇ ਨੂੰ ਕੁਝ ਹੋ ਜਾਏ, ਐਕਸੀਡੈਂਟ 'ਚ ਮਰ ਮੁਰ ਜਾਏ, ਕੀ ਇੰਸ਼ੋਰੈਂਸ ਕਵਰ ਕਰਦੀ? Okay, that's a very technical question, Paul ji. Assuming ਕਿ ਉਹਦੀ ਇੰਸ਼ੋਰੈਂਸ ਹੈਗੀ ਆ 5 ਲੱਖ ਦੀ if the ਇੰਸ਼ੋਰੈਂਸ, ਹਾਂਜੀ ਉਹਦੀ ਇੰਸ਼ੋਰੈਂਸ ਹੈਜ਼ ਬੀਨ ਇਨ ਫੋਰਸ, ਫਿਰ ਉਹਦਾ ਜਿਹੜਾ ਆ ਪੂਰਾ ਡਾਇਗਨੋਸਿਸ ਹੁੰਦਾ ਹੈ ਕਿ ਵਾਈ ਹੀ ਵਾਜ਼ ਅੰਡਰ ਦਾ ਇਨਫਲੂਐਂਸ, ਵਾਜ਼ ਹੀ ਗੋਇੰਗ ਥਰੂ ਐਨੀ ਸਾਈਕੋਲੋਜੀਕਲ ਸਟ੍ਰੈਸ, ਦਿਸ ਔਰ ਦੈਟ ਔਰ ਸਮਥਿੰਗ ਲਾਈਕ ਦੈਟ। 99% 17 ਸਾਲ ਦੇ ਬੱਚੇ ਨੂੰ ਕੀ ਸਾਈਕੋਲੋਜੀਕਲ ਸਟ੍ਰੈਸ ਹੋ ਸਕਦਾ? Paul ji, life is very difficult. You never know, right? ਅਸੀਂ 16-17 years ਦਾ ਬੱਚਾ, we don't know. Parents are going through a separation. They are going through a bad, bitchy divorce, or something happened. Maybe his girlfriend just cheated on him. ਕਿਉਂਕਿ ਇਸ ਵੇਲੇ ਹਾਰਮੋਨਸ ਹਾਈ ਹੁੰਦੇ ਨੇ, ਬੱਚਿਆਂ ਨੂੰ ਕੁਝ ਪਤਾ ਨਹੀਂ ਹੁੰਦਾ। ਦੂਸਰੀ ਮਤਲਬ ਐਲਕੋਹਲ ਦੇ ਕੰਟੈਂਟ ਦਾ ਕੋਈ ਰੋਲ ਨਹੀਂ ਉਹਦੀ ਪਾਲਿਸੀ ਦਾ ਅਮਾਉਂਟ ਮਿਲਣ 'ਚ, ਨਾ ਮਿਲਣ 'ਚ ਹੋਏਗਾ ਜੀ। ਅੱਛਾ, ਮੈਂ ਉਹੀ ਤੁਹਾਨੂੰ ਪੁੱਛਣਾ ਚਾਹੁੰਦੇ, ਹੁਣ ਇਹਨਾਂ ਨੇ ਕਿਚਨਰ ਦੇ ਵਿੱਚ ਇੱਕ ਬੰਦੇ ਨੂੰ ਅੰਡਰ ਹਾਊਸ ਅਰੈਸਟ ਕਰ ਦਿੱਤਾ। ਮੇਰਾ ਖਿਆਲ ਇਹੀ ਖਬਰ ਸੀਗੀ ਸ਼ਾਇਦ ਕਿ ਉਹ 3 ਵਾਰੀ ਜਿਹੜਾ ਅਲਕੋਹਲ ਕੀ ਕਹਿੰਦੇ ਆ ਫੜਿਆ ਗਿਆ, ਕੁਛ ਡਰਾਈਵ ਕਰਦਾ ਹੈ 3 ਵਾਰੀ ਅੰਡਰ ਸੀਵੀਅਰ ਇਨਫਲੂਐਂਸ, ਬਹੁਤ ਜ਼ਿਆਦਾ ਕੁਆਂਟੀਟੀ ਦੇ ਵਿੱਚ। ਹੁਣ ਦੇਖੋ, ਜੇ ਇਹਦੀ ਪਾਲਿਸੀ ਨਹੀਂ ਹੋਈ ਪਾਲ ਜੀ, ਤੇ ਇਹਦੀ ਪਾਲਿਸੀ ਹੋਣ 'ਚ ਵੀ ਵਿਲ ਬੀ ਅ ਗ੍ਰੇਟ ਪ੍ਰੋਬਲਮ। ਅੱਛਾ, ਹੁਣ ਦਿੱਕਤ ਆਏਗੀ ਕਿਉਂਕਿ ਉਹ ਆਲਰੇਡੀ ਚਾਰਜ ਹੋ ਚੁੱਕਾ। 100% ਆਏਗੀ ਜੀ, ਚਾਰਜ ਹੋ ਚੁੱਕਾ ਹੈ ਅੰਡਰ ਦਾ ਇਨਫਲੂਐਂਸ। ਹਾਂਜੀ। ਸੋ 3 time ਕਿਚਨਰ ਡਰੰਕ ਡਰਾਈਵਰ ਗੈਟਸ ਹਾਊਸ ਅਰੈਸਟ। Most likely he won't kill himself, but he will kill other people. ਇੱਕ ਕਰਾਊਨ ਨੇ ਕਿਹਾ ਕਿ ਇਹਨੂੰ ਬੰਦ ਕਰਕੇ ਰੱਖੋ ਘਰ ਆਪਣੇ, ਇਹਨੂੰ ਬਾਹਰ ਨਾ ਨਿਕਲਣ ਦਿਓ। ਸੋ ਇਹ ਛੋਟੀ, ਪੀਪਲ ਹੈਵ ਟੂ ਅੰਡਰਸਟੈਂਡ ਦੈਟ ਕਿ ਲਾਈਫ ਇੰਸ਼ੋਰੈਂਸ, ਹੁਣੇ ਆਪਾਂ ਜਿਹੜੀ ਇੱਕ ਨਿਊਜ਼ ਸੁਣੀ ਸੀ, ਹੂ ਕਿਲਡ ਹੂ, husband killed wife or son killed father, something like that, for insurance. It was very fresh. ਪਤਾ ਨਹੀਂ। Yeah, it was very fresh. ਇੱਕ ਪੁਰਾਣੀ ਵੀ ਖਬਰ ਤੁਹਾਡੇ ਨਾਲ ਮੈਂ ਇੱਕ ਵਾਰੀ ਪਹਿਲਾਂ ਵੀ ਸ਼ੇਅਰ ਕੀਤੀ ਸੀ। ਉਹ ਫਾਦਰ ਨੇ, this person killed his own father in hit and run case somewhere in Brampton। ਉਹ ਫਾਦਰ ਸਾਹਿਬ ਰੋਜ਼ ਸਵੇਰੇ ਉੱਠ ਕੇ 4:30 ਵਜੇ ਗੁਰਦੁਆਰੇ ਜਾਂਦੇ ਸੀ,
ਅੱਛਾ ਜੀ। ਤੇ ਹਾਂਜੀ ਉਹ ਹਿਟ ਐਂਡ ਰਨ ਕੇਸ ਦੇ ਵਿੱਚ ਉਹਨਾਂ ਦੀ ਡੈਥ ਹੋ ਗਈ ਤੇ ਜਿਹੜਾ ਗ੍ਰੈਂਡਸਨ ਸੀ ਜੀ। ਉਹਨਾਂ ਜਿਨ੍ਹਾਂ ਦੀ ਡੈਥ ਹੋਈ ਬਜ਼ੁਰਗਾਂ ਦੀ ਉਹ ਪਿੱਛੇ ਪਿਆ ਰਿਹਾ ਅੱਛਾ। ਵੀ ਇਸ ਤਰ੍ਹਾਂ ਕਿਸ ਤਰ੍ਹਾਂ ਤੁਸੀਂ ਛੱਡ ਸਕਦੇ ਹੋ ਵੀ ਇਸ ਵੇਲੇ ਜੀ ਕੋਈ ਵਿਟਨੈਸ ਨਹੀਂ ਸੀ ਹੈਗਾ ਸਮਥਿੰਗ ਵਿਲ ਬੀ देयर and finally if after many months they found out that it was his own father like ਸਨ। ਉਹਨਾਂ ਦੇ ਹਾਂਜੀ ਜਿਹੜੇ ਅੱਛਾ, ਬਜ਼ੁਰਗ ਜਿਨ੍ਹਾਂ ਦੀ ਡੈਥ ਹੋਈ ਹੈ ਉਹਨਾਂ ਦੇ ਬੇਟੇ ਨੇ ਹੀ ਉਹਨਾਂ ਨੂੰ ਹਿਟ ਐਂਡ ਰਨ ਚ ਕਰਤਾ ਸੀ ਕਿਉਂਕਿ ਉਹਨਾਂ ਦੀ ਇੰਸ਼ੋਰੈਂਸ ਕਰਾਈ ਹੋਈ ਸੀ ਦੇਖ ਲਓ ਦੁਨੀਆ ਕਿੱਥੇ ਕਿੱਥੇ ਜਾਂਦੀ ਹੈ ਜੀ। ਤੇ ਇੰਸ਼ੋਰੈਂਸ ਜੀ ਫਿਰ ਇਹਦੇ ਹਿਸਾਬ ਨਾਲ ਨਾ ਕਰਾਈ ਜਾਏ ਤਾਂ ਕਿ ਬੱਚੇ ਤੈਨੂੰ ਥੱਲੇ ਨਾ ਦੇ ਦੇਣ। ਆਈ ਥਿੰਕ ਵੀ ਯੂ ਸ਼ੁਡ ਗੈਟ ਇੰਸ਼ੋਰੈਂਸ ਤੇ ਆਪਣੇ ਆਪ ਨੂੰ ਫੈਮਿਲੀ ਦੇ ਵਿੱਚ ਦੇਖ ਕੇ ਐਂਡ ਦੈਨ ਸਿਕਿਉਰ ਕਰਕੇ ਤੁਸੀਂ ਉਹਨੂੰ ਆਈਦਰ ਕੀਪ ਇਟ ਇਨ ਯੋਰ ਲੋਕਰ ਜੀ। ਐਂਡ ਔਰ ਲੈਟ ਯੋਰ ਲਾਇਰ ਨੂੰ ਜੇ ਤੁਹਾਨੂੰ ਅੱਛਾ ਲੱਗਦਾ ਵੀ ਤੁਹਾਡੀ ਫੈਮਿਲੀ 'ਚ ਕੋਈ ਇਸ ਤਰ੍ਹਾਂ ਦੇ ਟਰਸਟ ਇਸ਼ੂਜ਼ ਹੈਗੇ ਨੇ ਤਾਂ ਜੀ। ਲੈਟ ਯੋਰ ਲਾਇਰ ਨੋ ਵੀ ਮੈਂ ਇੰਸ਼ੋਰੈਂਸ ਕਰਾਈ ਹੋਈ ਹੈ ਸੋ ਇਨ ਕੇਸ ਆਈ ਐਮ ਨਾਟ ਹੀਅਰ ਸੋ ਲੈਟ ਮਾਈ ਫੈਮਿਲੀ ਹੈਵ ਦਿਸ ਫੰਡਸ ਓਕੇ। ਰਾਈਟ ਫੈਬੂਲਸ। ਸੋ ਇਹ ਤੇ ਹਰ ਇੱਕ ਦਾ ਇੰਡੀਵਿਜੂਅਲ ਅਸੀਂ ਕਹਿ ਸਕਦੇ ਹਾਂ ਸਿਨੈਰੀਓ ਹੈਗੇ ਨੇ ਸੋ ਜੀ। ਆਈ ਹਾਈਲੀ ਐਨਕਰੇਜ ਹੂਸੋਐਵਰ ਇਜ਼ ਵਾਚਿੰਗ ਟੁਡੇ ਕਿ ਪਲੀਜ਼ ਇੱਕ lifehappens.org ਤੇ ਜਾ ਕੇ ਦੇਖੋ ਤੁਹਾਨੂੰ ਲੱਗਦਾ ਹੋਏਗਾ ਕਿ ਇਹ ਸਾਰੀਆਂ ਸਟੋਰੀਜ਼ ਨੇ ਇੰਸ਼ੋਰੈਂਸ ਵਾਲਿਆਂ ਕੋਲ ਬਹੁਤ ਕਹਾਣੀਆਂ ਹੁੰਦੀਆਂ ਨੇ ਬਟ ਤੁਸੀਂ ਆਪਣੇ ਆਸੇ-ਪਾਸੇ ਅੱਜ ਕੱਲ ਤੇ ਅਸੀਂ ਇਹ ਵੀ ਨਹੀਂ ਕਹਿ ਸਕਦੇ ਵੀ ਇੰਸ਼ੋਰੈਂਸ ਵਾਲਿਆਂ ਕੋਲ ਸਟੋਰੀਜ਼ ਨਾ ਤੁਸੀਂ ਆਪਣੇ ਆਸੇ-ਪਾਸੇ ਨਜ਼ਰ ਮਾਰ ਕੇ ਦੇਖੋ ਪੌਲ ਜੀ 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 ਜੀ। ਚਾਰ ਬੜੇ ਘਰਾਂ 'ਚ ਤੁਹਾਡੇ ਜਿਹੜੇ ਚਾਰ ਘਰ ਸੱਜੇ ਨੇ ਚਾਰ ਘਰ ਖੱਬੇ ਨੇ ਕਿਸੇ ਨਾ ਕਿਸੇ ਨੂੰ ਕੈਂਸਰ ਹੋਇਆ ਹੋਏਗਾ ਕੋਈ ਡਿਸੇਬਿਲਿਟੀ ਹੋਈ ਹੋਏਗੀ ਕਿਸੇ ਦੇ ਸੱਟ ਵੱਜੀ ਹੋਏਗੀ ਸਮਥਿੰਗ ਇਜ਼ ਹੈਪਨਿੰਗ ਇਨ ਐਵਰੀਬਾਡੀਜ਼ ਲਾਈਫ ਬਿਲਕੁਲ ਹੋ ਰਹੇ। ਉਹਦੇ ਵਾਸਤੇ ਫੰਡਿੰਗ ਕਿੱਥੋਂ ਆ ਰਹੀ ਹੈ ਪੀਪਲ ਆਰ ਸੈਲਿੰਗ ਹਾਊਸਸ ਪੌਲ ਜੀ ਪੀਪਲ ਆਰ ਗੋਇੰਗ ਹੋਮਲੈਸ ਟੇਕਿੰਗ ਕੇਅਰ ਆਫ ਦਿਸ ਜੀ। ਵੱਡੇ ਵੱਡੇ ਤੁਸੀਂ ਘਰ ਵੈਬਸਾਈਟ ਵੇਚ ਦਾ ਕੇ ਨਾਮ ਕੀ ਆਪਣੇ ਲਿਆ ਜੀ? ਬੇਸਮੈਂਟ ਜਾ ਰਹੇ ਨੇ ਹਾਂਜੀ ਵੈਬਸਾਈਟ ਦਾ ਨਾਮ ਕੀ ਲਿਆ ਜੀ? lifehappens.org ਅੱਛਾ ਜੇ ਆਪਾਂ .org। ਇੱਥੇ ਇੱਕ ਛੋਟਾ ਜਿਹਾ ਕਲਿੱਪ ਕੋਈ ਸ਼ੇਅਰ ਕਰ ਸਕਦੇ ਹਾਂ ਤੇ ਦੈਟ ਵੁੱਡ ਬੀ ਗ੍ਰੇਟ ਜੀ ਜੀ .org ਹੈਗਾ ਜੀ ਬਿਲਕੁਲ ਹੈਗਾ ਜੀ .org। ਇਹ ਲਾਈਫ ਇੰਸ਼ੋਰੈਂਸ ਦੇ ਉੱਤੇ ਹੀ ਆ ਸਾਰਾ ਕੁਝ। ਹਾਂਜੀ ਇਹ ਬਹੁਤ ਅੱਛੀ ਵੈਬਸਾਈਟ ਚੱਲ ਰਹੀ ਹੈ ਜਿਹਦੇ ਵਿੱਚ ਇਹ ਬੇਸਿਕਲੀ ਯੂਐਸ ਦੀ ਵੈਬਸਾਈਟ ਹੈ ਤੇ ਉੱਥੇ ਦੇ ਆਸਕ ਫॉर ਮੈਂਬਰਸ਼ਿਪ ਇਹ ਬਣੋ ਸਾਡੇ ਤੁਸੀਂ ਆਪਣੀ ਸਟੋਰੀਜ਼ ਭੇਜੋ ਐਂਡ ਦੈਨ ਦੇ ਸਿਲੈਕਟ ਐਂਡ ਦੈਨ ਦੇ ਵੈਰੀਫਾਈ ਦਾ ਸਟੋਰੀਜ਼ ਵੀ ਜੀ ਕੀ ਇਹ ਹੋਇਆ ਹੀ ਹੈ ਕਿ ਨਹੀਂ and then they send small scholarships based on those the truthfulness in the story ਜੀ ਕਿ ਜੀ ਇਹ ਵਾਕਈ ਇਸ ਫੈਮਿਲੀ ਦੇ ਨਾਲ ਇਸ ਤਰ੍ਹਾਂ ਹੋਇਆ ਵਾ ਤੇ ਉਹ ਜੀ ਬੱਚਿਆਂ ਦੀ ਕੋਈ ਐਜੂਕੇਸ਼ਨ ਦਾ ਜਾਂ ਕਿਸੇ ਤਰ੍ਹਾਂ ਦਾ ਜੀ। ਉਹ ਨੈਕਸਟ ਕੁਛ ਨਾ ਟਾਈਮ ਅਸੀਂ ਕੁਛ ਕੋਸ਼ਿਸ਼ ਕਰਾਂਗੇ ਕਿ ਅਸੀਂ ਇਹਨੂੰ ਕੁਝ ਸ਼ੇਅਰ ਕਰ ਸਕੀਏ। ਜੀ ਫਿਲਹਾਲ ਥੋੜਾ ਜਿਹਾ ਜਿਹੜਾ ਮੁਸ਼ਕਿਲ ਹੋ ਜਾਣੀ ਹੈ ਸ਼ੇਅਰ ਕਰਨੀ ਸਾਨੂੰ ਨੋ ਫਾਰਮੈਟ ਪ੍ਰੋਬਲਮ ਨਹੀਂ ਪਤਾ ਕੀ ਹੈਗਾ ਉਹਦਾ। ਪਰ ਜੀ ਅਸੀਂ ਨਾ ਇੱਕ ਕੁਇਕਲੀ ਵਾਟਰਲੂ ਰੀਜਨ ਦੇ ਬਾਰੇ ਗੱਲ ਕਰਨੀ ਚਾਹਾਂਗੇ ਸਰਬਜੀਤ ਜੀ। ਤੁਸੀਂ ਜੀ ਵੀ ਇੱਥੇ ਜੀ ਮੈਂ ਵੀ ਜੀ ਇੱਥੇ ਹਾਂ। ਜੀ ਤੇ ਹਾਂਜੀ ਸਰ ਇੱਥੇ ਜਿਹੜੀ ਖਬਰ ਛਪੀ ਸੀ ਕਿਸੇ ਅਖਬਾਰ ਦੇ ਵਿੱਚ ਉਹਨਾਂ ਨੇ ਇਹ ਲਿਖਿਆ ਕਿਚਨਰ ਵਾਟਰਲੂ ਬਾਰੇ ਕਿ ਸਟੈਟਿਸਟਿਕਸ ਜਿਹੜੇ ਰਿਲੀਜ਼ ਕੀਤੇ ਗਏ ਟਿਊਜ਼ਡੇ ਦੇ ਵਿੱਚ ਬਾਈ ਵਾਟਰਲੂ ਰੀਜਨ ਐਸੋਸੀਏਸ਼ਨ ਆਫ ਰੀਅਲਟਰ ਸ਼ੋ ਦਾ ਐਵਰੇਜ ਪ੍ਰਾਈਸ ਆਫ ਆਲ ਰੈਜ਼ੀਡੈਂਸ਼ੀਅਲ ਪ੍ਰੋਪਰਟੀਜ਼ sold last month was $755,934. ਇਹ ਡਿਕਲਾਈਨ ਦੱਸੀ ਗਈ ਹੈ 0.7%। ਫਿਰ ਕਹਿੰਦੇ ਆ ਕਿ ਜਿਹੜਾ ਡੀਟੀਐਸ ਦਾ ਪ੍ਰਾਈਸ ਹੈਗਾ ਉਹ 889,280 ਜਿਹੜਾ ਉੱਪਰ ਗਿਆ 0.5% ਪਰ ਡਾਊਨ ਗਿਆ ਕੰਪੇਅਰ ਟੂ ਜਨਵਰੀ ਸੇ ਉਹਨਾਂ ਵਾਸਤੇ ਹੈਗਾ ਜਿਹੜੇ ਲੋਕੀ ਕਹਿੰਦੇ ਆ ਕਿ ਮਕਾਨ ਵੱਧ ਜਾਣੇ ਪ੍ਰਾਈਸ। ਐਵਰੇਜ ਪ੍ਰਾਈਸ ਫॉर ਅਪਾਰਟਮੈਂਟ ਸਟਾਈਲ ਕੰਡੋਜ਼ ਐਂਡ ਸੈਮਾਈਜ਼ ਡਿਡ ਸੀ ਪ੍ਰਾਈਸ ਰਾਈਜ਼। ਸੋ ਇਹਦੇ ਮੁਕਾਬਲੇ ਜਿਹੜੀ ਅਸੀਂ ਥੋੜ੍ਹੀ ਇਹਦੇ ਗੱਲ ਚੱਕੀ ਉਹ ਇਸ ਲਈ ਚੱਕੀ ਕਿ ਮੇਰੇ ਕੋਲ ਆਹ ਡੇਟਾ ਹੈਗਾ ਸਿੰਗਲ ਫੈਮਿਲੀ ਵਾਟਰਲੂ ਦਾ। ਇਹਦੇ ਵਿੱਚ ਤੁਸੀਂ ਨਜ਼ਰ ਮਾਰੋਗੇ ਤੇ ਮੇਰਾ ਖਿਆਲ ਮੈਂ ਨਾ ਆਪਣਾ ਜਿਹੜਾ ਤੁਹਾਨੂੰ ਕਿਹੜੇ ਪ੍ਰੋਗਰਾਮ 'ਚ ਸਾਈਡ 'ਤੇ ਕਰ ਦਿੱਤਾ ਲੈਟ ਮੀ ਬਰਿੰਗ ਯੂ ਬੈਕ ਤੇ ਉਹ ਕਿਹੜੇ ਗੜਬੜ ਹੋ ਗਈ ਆ ਤੇ ਕਹਿੰਦੇ ਗਲਤੀ 'ਚ ਭੁਲੇਖਾ ਵੜ ਗਿਆ ਲੱਗਦਾ। ਸੋ ਉਹ ਤੁਹਾਡੀ ਆਵਾਜ਼ ਨਹੀਂ ਫਿਰ ਆ ਰਹੀ ਉਹਦੇ ਨਾਲ ਨਾ ਜੇ ਬੰਦ ਕਰ ਦੇਈਏ। ਸੋ ਇਹ ਵਾਟਰਲੂ ਰੀਜਨ ਐਸੋਸੀਏਸ਼ਨ ਦਾ ਡੇਟਾ ਇਹਦੇ ਹਿਸਾਬ ਨਾਲ 2023-2024 ਫਰਵਰੀ ਦੇ ਵਿੱਚ ਜਿਹੜੇ ਪ੍ਰਾਈਸ ਗਏ ਹੈ ਸਿੰਗਲ ਫੈਮਿਲੀ ਹੋਮਸ ਨੇ ਸੈਮੀ ਵੀ ਹੋ ਸਕਦੇ ਆ ਡੀਟੈਚਡ ਵੀ ਹੋ ਸਕਦੇ ਆ ਤੇ ਨਵੀਆਂ ਲਿਸਟਿੰਗਾਂ ਵੱਧ ਗਈਆਂ 15.2%, ਸੇਲਾਂ ਵੱਧ ਗਈਆਂ 8.2%, ਡੇਜ਼ ਔਨ ਮਾਰਕੀਟ 25% ਵੱਧ ਗਏ। ਉਹ ਬੱਲੇ ਬੱਲੇ 16 ਤੋਂ 20 ਹੋ ਗਏ ਚੱਕ ਦੇ ਫਟੇ।
ਮੀਡੀਅਨ ਪ੍ਰਾਈਸ ਜਿਹੜਾ ਉਹ 1.1% ਉੱਪਰ ਗਿਆ। ਉਹਨਾਂ ਨੇ ਕੋਟ ਕੀਤਾ ਸੀਗਾ 0.5%, ਉਹ ਸਿਰਫ ਜੀ ਡੀਟੇਲਸ ਦਾ ਕੀਤਾ, ਅਸੀਂ ਓਵਰਆਲ ਗੱਲ ਕਰ ਰਹੇ ਹਾਂ। ਜੀ ਤੇ ਸੌਰੀ ਸਲਾਈਡ ਜਿਹੜੀ ਗਲਤ ਆ ਗਈ। ਤੇ ਉਸ ਤੋਂ ਬਾਅਦ ਜਿਹੜਾ ਮੀਡੀਅਨ ਐਵਰੇਜ ਪ੍ਰਾਈਸ 0.4% ਗਿਆ ਜੀ ਉੱਪਰ, ਮੀਡੀਅਨ ਪ੍ਰਾਈਸ 1.1% ਗਿਆ। ਸੋ ਹਾਂਜੀ ਬਾਕੀ ਤਾਂ ਡੇਟਾ ਫਜ਼ੂਲ ਦਾ ਹੀ ਹੈ। ਇਨਵੈਂਟੋਰੀ ਕਿੰਨੀ ਹੈਗੀ ਹੈ, ਤਕਰੀਬਨ 1.5 ਕੁ ਮਹੀਨੇ ਦੀ ਇਨਵੈਂਟੋਰੀ ਉਹਨਾਂ ਕੋਲ ਪਈ ਹੈ ਇਸ ਵਕਤ। ਉਸ ਤੋਂ ਅੱਗੇ ਜਿਹੜਾ ਡੇਟਾ ਸਾਡੇ ਕੋਲ ਹੈਗਾ ਟਾਊਨ ਹੋਮ ਕੰਡੋਮੀਨੀਅਮ ਦਾ, ਕਿਚਨ ਔਰ ਵਾਟਰਲੂ ਐਸੋਸੀਏਸ਼ਨ ਆਫ ਰੀਅਲਟਰ ਕਵਾਰ KWAR, ਉਹਦੇ 'ਚ ਵੀ ਤੁਸੀਂ ਦੇਖਦੇ ਹੋ ਕਿ ਟਾਊਨ ਹਾਊਸ ਦੇ ਵੀ 23.7% ਵਧੇ ਆ, 12% ਸੇਲਾਂ ਵਧੀਆਂ ਨੇ। ਡੇਜ਼ ਔਨ ਮਾਰਕੀਟ 19-21 ਦਾ ਫਰਕ ਆ। ਮੀਡੀਅਨ ਸੇਲ ਪ੍ਰਾਈਸ ਘਟ ਗਏ ਆ। ਜੀ ਸੋ 587 ਤੋਂ 573 500 ਚਲੇ ਗਏ ਆ। ਤੇ ਦੂਸਰੇ ਪਾਸੇ ਐਵਰੇਜ ਸੇਲ ਪ੍ਰਾਈਸ ਵੀ ਡ੍ਰੌਪ ਹੋਏ ਕਿਚਨ ਔਰ ਵਾਟਰਲੂ ਦੇ ਵਿੱਚ। ਤੇ ਜਿਹੜੀਆਂ ਪਰਸੈਂਟ ਆਫ ਲਿਸਟਿੰਗ ਰਿਸੀਵਡ ਹੈਗੀਆਂ ਨੇ ਉਹਨੂੰ ਛੱਡਦੀ ਆਪਾਂ, ਇਨਵੈਂਟੋਰੀ ਇੱਥੇ ਵੀ 2 ਕੁ ਮਹੀਨੇ ਦੀ ਅਵੇਲੇਬਲ ਹੈਗੀ ਆ। ਤੇ ਜਿਹੜਾ ਇਹ ਗ੍ਰਾਫਸ ਹੈਗੇ ਆ ਇਹ ਸ਼ੋਅ ਕਰਦੇ ਕਿ ਸਿੰਗਲ ਫੈਮਿਲੀ ਕਿੱਦਾਂ ਜਾ ਰਹੀ। ਦੇਖੋ ਕਿ ਇਹ 2022 ਤੇ 2003 ਮੈਨੂੰ ਲੱਗਦਾ ਤਕਰੀਬਨ ਸਟਾਰਟ ਆਫ ਸੈਕਿੰਡ ਕੁਆਰਟਰ ਹੋਣਾ ਜਿੱਥੇ ਇਹ ਪੀਕ ਆਈ ਨਾ ਪ੍ਰਾਈਜ਼ਾਂ ਦੇ ਵਿੱਚ, ਉੱਪਰ ਗਏ ਤੇ ਫਿਰ ਉਸ ਤੋਂ ਜੀ ਬਾਅਦ ਥੱਲੇ ਆ ਕੇ ਨਾ ਹਲਕਾ ਜਿਹਾ ਡਿਪ ਲੈ ਉੱਪਰ ਨੂੰ ਗਿਆ ਜਾ ਕੇ ਫਿਰ ਥੋੜ੍ਹੇ ਸਿੱਧੇ ਜਿਹੇ ਹੋਈ ਜਾਂਦੇ ਆ। ਹੁਣ ਇਹ ਇਹਨਾਂ ਦੇ ਜਿਹੜੇ ਗ੍ਰਾਫਸ ਹੈਗੇ ਆ। ਸੋ ਪ੍ਰਾਈਸ ਜਿਹੜਾ ਹੁਣ ਕ੍ਰੇਜ਼ੀਨੈਸ ਨਾਲ ਨਹੀਂ ਜਾਣਾ ਉੱਪਰ। ਟਾਊਨ ਹੋਮ ਦਾ ਤੁਸੀਂ ਦੇਖ ਰਹੇ ਹੋ, ਕੰਡੋਮੀਨੀਅਮ ਦਾ ਪ੍ਰਾਈਸ ਮੋਰ ਔਰ ਲੈਸ ਜਿਹੜਾ ਫਲੈਟ ਚੱਲ ਰਿਹਾ। ਇਹ ਮੰਥ ਓਵਰ ਮੰਥ ਵੀ ਚੱਲੀਏ ਤਾਂ ਫਲੈਟ ਚੱਲ ਰਿਹਾ। ਕੋਈ ਐਡਾ ਪਹਾੜ ਨਹੀਂ ਟੁੱਟ ਚੱਲਿਆ ਕਿ ਤੁਸੀਂ ਕਹੋ ਜੀ ਰਾਤੋਂ ਰਾਤ ਅਸੀਂ ਮਿਲੀਅਨੇਅਰ ਬਣ ਜਾਓਗੇ। ਹੁਣ ਮੈਨੂੰ ਕਈ ਬੰਦੇ ਕਹਿੰਦੇ ਜੀ ਪ੍ਰਾਈਸ ਜਿਹੜੇ ਆ ਮਕਾਨਾਂ ਦੇ 20-20 ਲੱਖ ਤੱਕ ਵਿਕਦੇ ਸੀਗੇ। ਹੁਣ ਮੈਂ ਕਿਹਾ ਵੀ ਹੁਣ ਤੁਹਾਡੀ ਕੀਮਤ 15-15.5 ਲੱਖ ਤੱਕ ਹੈ। ਲੋਕੀ ਲਿਸਟ ਕਰਨ ਤੋਂ ਗੁਰੇਜ਼ ਕਰਦੇ ਆ। ਉਹਨਾਂ ਨੂੰ ਲੱਗਦਾ ਕਿ ਸ਼ਾਇਦ ਬਾਏ ਸਪਰਿੰਗ ਜਾਂ ਸਮਰ ਜਿਹੜੇ ਆ ਵਾਪਸ 20 ਲੱਖ ਤੇ ਚਲੇ ਜਾਣਗੇ ਜਾਂ 18 ਲੱਖ ਤੇ ਚਲੇ ਜਾਣਗੇ। ਦੈਟ ਇਜ਼ ਨਾਟ ਹੈਪਨਿੰਗ। That's not happening. ਹੁਣ ਮੈਂ ਤੁਹਾਨੂੰ ਹੁਣੇ ਇੱਕ ਕਲਾਇੰਟ ਦੀ ਕਾਲ ਆਈ ਕਿ ਸਰਬ ਉੱਥੇ ਮੈਂ ਨਾ ਇਸ ਵੇਲੇ $1 million ਦਾ ਘਰ ਦੇਖਣਾ। ਮੈਂ ਕਿਹਾ ਡੈਫੀਨਿਟਲੀ ਦਿਖਾਉਂਦੇ ਹਾਂ ਅਸੀਂ, ਹੈ ਨਾ। ਤੇ ਕਹਿੰਦੇ ਲੇਕਿਨ ਮੈਂ ਕਿਹਾ ਜਿਹੜਾ ਲੇਕਿਨ ਤੁਹਾਡਾ ਕਰੰਟ ਹਾਊਸ ਹੈ ਤੁਸੀਂ ਉਹਨੂੰ ਸੈੱਲ ਕਰਨਾ ਹੈ ਕਿ ਕੀ ਕਰਨਾ ਹੈ ਨਾ। ਮੈਂ ਕਿਹਾ ਮੇਰੀ because I'm a financial advisor too, so I have to calculate all the numbers for you. ਮੈਂ ਕਿਹਾ it doesn't make sense for you to keep this house. ਤੇ ਕਿਉਂਕਿ ਤੇਰੇ ਕੋਲ ਕੁਸ਼ਨ ਹੀ ਨਹੀਂ ਰਹਿਣਾ ਵਿਚਕਾਰ, 2 ਘਰਾਂ ਦੇ ਵਿਚਕਾਰ। ਯੂ ਵਿਲ ਹੈਵ ਆਲਮੋਸਟ ਲਾਈਕ $0 ਇਨ ਕੇਸ ਵੀ ਤੁਹਾਡਾ ਇੱਕ ਘਰ ਕਿਰਾਏ ਤੇ ਨਹੀਂ ਚੜਿਆ ਤੇ ਤੁਹਾਡੇ ਕੋਲ ਉਹਦਾ ਕਿਰਾਇਆ ਦਿੱਤਾ ਹੀ ਨਹੀਂ ਜਾਣਾ ਪੱਲਿਓ। ਸੋ doing all the calculations, he was like, sir, this house will sell for $1 million. I was like, who told you that? Current value of the house is 750 to 760,000, and if it sells for 760, I would be really happy, right? Who told you? He said like the data says and this and that, and I talked to this person and I spoke to that person. They said next year they can sell my house for about $1 million, but I want to buy from you, so please help me buy. I was like, okay, let's sit and talk the numbers again. I can help you buy, but where is your mortgage coming from? Where is your down payment coming from? What is the evaluation? If you are thinking of getting equity from this house, what is the evaluation that bank is giving you? Because the bank is evaluating at 720. I was like, if bank is evaluating at 720, how are you thinking that next year in February and March, this house will go 1 million? And it's not in GTA, it's not in Brampton, it's not in Mississauga, it's not in the hub, it's on the outskirts. So who has given you that idea that within 1 year, this house will go at a 30% increase? From 720 to $1 million is about 28% of increase. ਮੈਂ ਦੇਖਿਆ ਤੁਸੀਂ ਬਹੁਤ ਐਨਾਲਿਟੀਕਲ ਹੋ। You go into nitty-gritty of those numbers. ਸੋ ਐਨਾਲਿਟੀਕਲ ਜਿਹੜੇ ਹੁੰਦੇ ਆ ਥੋੜੇ ਜਿਹੇ ਨਾ ਉਹ ਲੋਕਾਂ ਨੂੰ ਸਕੇਅਰ ਵੀ ਕਰ ਦਿੰਦੇ ਬਹੁਤ ਜ਼ਿਆਦਾ। ਸੋ ਯੂ ਐਂਡ ਅਪ ਸਕੇਅਰਿੰਗ। ਸਭ ਤੋਂ ਜ਼ਿਆਦਾ ਮੈਨੂੰ ਡਰ ਲੱਗਦਾ ਹੈ ਸੀਰੀਅਸਲੀ, ਜਿਹੜਾ ਮੈਨੂੰ ਡਰ ਲੱਗਦਾ ਹੈ ਕਿ ਐਂਡ ਆਫ ਦਾ ਡੇ ਸਰਬਜੀਤ ਜੀ, the person who is making a decision is the client, consumer.
Yeah, ਠੀਕ ਹੈ ਜੀ। ਮੈਂ ਤਾਂ ਸੋ ਸਿਰਫ ਦੱਸਣਾ ਹੈ ਉਹਨਾਂ ਨੂੰ I have to share my knowledge. I have to share what I think, yeah, and yeah. then But that is the anyway, decision. I think that is a talk of some a Yeah. kind of talk that Mm. I and you should be having offline. So all that Yes, we will have that we are very conversation offline. analytical, and that Yeah. analytical behavior scares people, and they get stuck where they are. Yes. So Yeah. sometimes it's So not about the ਉਹਨਾਂ ਨੂੰ ਤਾਂ money ਮੈਂ they are ਕਿਹਾ selling. ਵੀ It is what they are going to do with the money is most important. So yeah. sometimes a little less is way more, something way more is a little less. It depends ਕਿ ਉਹ ਫੰਡ ਕਿੱਦਾਂ ਯੂਜ਼ ਹੋਣੇ ਆ, ਉਹਦੀ ਆਊਟਪੁੱਟ ਕੀ ਹੈ, ਫਿਊਚਰ ਬੈਨੀਫਿਟ ਕੀ ਹੈਗਾ। ਸੋ ਉਹ ਜਿਹੜੀਆਂ ਜੀ ਚੀਜ਼ਾਂ ਨੇ, ਉਹ ਜੇ ਉਹਨੂੰ ਡੀਪ ਕੈਲਕੂਲੇਟ ਕਰ ਲਈਏ ਤੇ ਲੋਕੀ ਵਿਚਾਰੇ ਉਲਝ ਜਾਂਦੇ ਨੇ, ਸਮਝ ਨਹੀਂ ਆਉਂਦਾ ਕਿ ਯਾਰ, ਕਿਉਂਕਿ ਜ਼ਰੂਰੀ ਨਹੀਂ ਕਿ ਜੇ ਤੁਸੀਂ ਐਨਾਲਿਟੀਕਲ ਹੋ ਤੇ ਤੁਹਾਡਾ ਕਲਾਇੰਟ ਵੀ ਐਨਾਲਿਟੀਕਲ ਹੋਏਗਾ। ਠੀਕ That's ਹੈ। why instead of talking, I always say कि मेरे ना phone ते गल ना करो, you will get confused. Let's sit together. I can show you on pen and paper so that you understand what I'm trying to we tell you. this is out of ਕੀ ਕਹਿੰਦੇ ਆ scope of this broadcast. So ठीक है. Yeah, we broadcast. I forgot the word today. ਜੀ ਜੀ ਹਾਂਜੀ So I forgot the word broadcast today. okay okay so it's out of scope of this broadcast. What's happening here? ਅਸੀਂ ਪ੍ਰਾਈਵੇਟਲੀ ਗੱਲ ਕਰ ਸਕਦੇ ਹਾਂ, ਪਰ ਮੈਂ ਤੁਹਾਨੂੰ ਇਹ ਕਹੂੰਗਾ ਕਿ ਸਾਡੇ ਰਾਈਟ ਆਫਟਰ ਇੱਥੇ 7:30 ਵਜੇ ਟੋਸਟ जी ਮਾਸਟਰ ਕਲੱਬ ਮੀਟਿੰਗ ਹੈ। ਯੂ ਮਸਟ ਜੁਆਇਨ ਦਾ ਮੀਟਿੰਗ हाँ जी, ਐਂਡ तुसी मेरे लिंक भेज दो. ਜੀ ਜੀ ਸਟੇ ਕਲੋਜ਼ ਐਂਡ ਆਈ ਵਿਲ ਸੈਂਡ ਯੂ ਦਾ ਮੀਟਿੰਗ ਲਿੰਕ। ਅਸੀਂ 14 ਅਪ੍ਰੈਲ 2024 ਨੂੰ I'm coming. 12:30 ਵਜੇ ਅਸੀਂ ਕਰ ਰਹੇ ਹਾਂ ਆਪਣਾ ਇਵੈਂਟ। ਉਹ ਹੈਗਾ ਜੀ ਪੋਟਲਕ ਐਂਡ ਮੀਟ ਐਂਡ ਗ੍ਰੀਟ ਦਾ ਟੋਸਟ ਮਾਸਟਰਸ। So we like Amazing. to showcase who we are, what we do, how we do it. ਤੇ ਸਾਰੇ ਆਪੋ ਆਪਣੀਆਂ ਸਬਜ਼ੀਆਂ ਬਣਾ ਕੇ ਲੈ ਕੇ ਆਉਣਗੇ। ਤੁਹਾਡਾ ਬੇਟਾ ਜਿਹੜਾ ਕੁਜ਼ੀਨ ਆਰਟਿਸਟ ਹੈਗਾ, ਸੋ ਵੈਲ ਦਿਸ जी ਕੁਡ ਬੀ ਅ ਗ੍ਰੇਟ ਅਪਰਚੁਨਿਟੀ। ਵੱਡੀ for ਗੱਲ ਇਹ ਹੈ him. ਕਿ ਮੈਂ ਡੇਟ ਤੇ ਫਿਕਸ ਕਰ ਦਿੱਤੀ ਤੇ ਮੈਂ जी जी ਬਾਅਦ ਚ ਦੇਖਿਆ ਕਿ ਮੈਂ ਲਿਖ ਵੀ ਦਿੱਤਾ ਕਿ ਆਮ ਗੋਇੰਗ ਟੂ ਬ੍ਰਿੰਗ ਬਟਰ ਚਿਕਨ ਦੈਟ ਡੇ। ਤੇ ਫਿਰ ਮੈਨੂੰ ਯਾਦ ऑर्डर ਆਇਆ ਕਿ करो ਯਾਰ, तुसी कोई गल नहीं. ਫਿਰ ਮੈਨੂੰ ਯਾਦ ਆਇਆ ਕਿ 11 ਤਰੀਕ ਨੂੰ ਤਾਂ ਮੇਰਾ ਆਈ ਆਪਰੇਸ਼ਨ ਹੈ। ਪਰ ਕਿਉਂਕਿ ਹੁਣ ਲੋਕਾਂ ਨੇ RSVP ਕਰ ਦਿੱਤਾ ਉਹਦੇ ਉੱਤੇ, ਆਈ ਐਮ ਨੋਟ ਗੋਇੰਗ ਟੂ ਚੇਂਜ ਇਟ। ਆਈ ਮੇ ਨੋਟ, ਆਈ ਜਸਟ ਮੇ ਬਾਏ ਬਟਰ ਚਿਕਨ ਆਊਟ ਫਰੋਮ ਦ ਮਾਰਕੀਟ। Why from the market? Chef Hanu is here. ਦੈਟਸ ਓਕੇ। ਸੋ ਸ਼ੈਫ ਨੂੰ Yeah. ਯੂਜ਼ ਕਰਾਂਗੇ, ਬਟ Chef ਯੂ Hanu, we will ਨੀਡ use Chef ਟੂ Hanu. RSVP ਟੂ ਦ ਈਮੇਲ ਯੂ ਰਿਸੀਵਡ। I think I did. ਯੈਸ, ਜੇ ਤੁਸੀਂ Mm. ਕਰੋਗੇ RSVP ਤਾਂ ਹੀ ਸਾਨੂੰ, ਕਿਉਂਕਿ ਇਨ ਆਰਡਰ ਫॉर ਅਸ ਟੂ ਬੁੱਕ ਦ ਫੈਸਿਲਿਟੀ I need numbers, how many people are coming. So it will be Sure, at Paulji. Martin So Community Toastmaster Center, and registration is very, very required. I think Otherwise, we should share the link here if somebody who's watching us, if they want to come in and join there. the link has been shared in Martin Community Toastmaster Club's group, which is open group on Facebook. Okay. So anyone can go there and get more information about it. We will be very happy to treat you, but yes, it is a potluck. That means you are also bringing something. नहीं लेके आ सकते फिर भी ठीक है. Do Yeah. come over, see us. Just So bring a couple of bottles of water. जी हाँ, you have not RSVP'd so far. I can see up here on the screen. So Okay. ਉੱਥੇ ਜਾਓ, Then I will form look click into it. करो and let me know how you're going to do about it. So because we have a meeting at 7:30, I would like to finish this broadcast 5 minutes earlier. So Sure. when It's already ਸਾਡੇ ਹੋ ਵੀ ਗਏ 7:27. ਆ, Yes. So time just I disconnect will take between 10 seconds. cell phones and the computer. I don't know why this thing is mismatching. So bottom line I ਇਹ will ਹੈ take ਕਿ 10 ਮਾਰਕੀਟ ਜਿੱਦਾਂ ਦੀ ਮਰਜ਼ੀ ਹੋਵੇ, जी nothing should stop you from buying a home. Mortgage rate ਘਟ ਗਏ ਆ, ਸਾਡੇ ਕੋਲ जी ਹਰ ਤਰ੍ਹਾਂ ਦੀ ਮਾਰਗੇਜ ਅਵੇਲੇਬਲ ਹੈ। ਬੈਸਟ ਰੇਟਸ ਆ ਗਏ ਆ ਮਾਰਕੀਟ ਦੇ ਵਿੱਚ। ਕੁਆਲੀਫਾਈਂਗ ਕ੍ਰਾਈਟੇਰੀਆ ਹੁਣ ਥੋੜ੍ਹਾ ਥੱਲੇ ਚਲਾ ਗਿਆ, ਕਿਉਂਕਿ ਰੇਟ ਜਦੋਂ 5% ਤੋਂ ਥੱਲੇ ਚਲੇ ਜਾਣ ਤੇ ਤੁਸੀਂ ਕੁਆਲੀਫਾਈ ਕਰੋਗੇ 5.25% ਦੇ ਉੱਤੇ। ਜੇ ਰੇਟ जी जी 544 ਮਿਲਿਆ ਤੁਹਾਨੂੰ, ਦੈਨ ਯੂ ਵਿਲ ਕੁਆਲੀਫਾਈ 2% ਔਨ ਟਾਪ। ਸੋ ਵਧੀਆ ਗੱਲ ਹੈ ਕਿ 2% ਵਾਲਾ ਬੈਰੀਅਰ ਜਿਹੜਾ ਤਕਰੀਬਨ ਖਤਮ ਹੋ ਗਿਆ। ਕਾਲ ਕਰ ਲਿਓ ਮੈਨੂੰ, ਆਈ ਵਿਲ ਲੈਟ ਯੂ ਨੋ ਵੇਅਰ ਦ ਥਿੰਗਸ ਆਰ ਗੋਇੰਗ। जी 647-333-2273
ਉੱਥੇ ਕਾਲ ਕਰ ਲਿਓ, ਸਰਬਜੀਤ ਲੁੱਦੜ ਜੀ ਨੂੰ ਕਾਲ ਕਰ ਲਿਓ 416 879 3039 ਦੇ ਉੱਤੇ, ਅਤੇ ਅਸੀਂ ਤੁਹਾਡੀ ਸੇਵਾ 'ਚ ਤਤਪਰ ਹਾਂ। ਇੰਸ਼ੋਰੈਂਸ ਬਿयॉन्ड केयर इंश्योरेंस आपकी सेवा में तत्पर। पॉल चीमा So I'll आपकी just take सेवा 10 में seconds. तत्पर। Bilkul. So we always are there, like Paul Chima ji, if you can see, like he has immense knowledge about real estate. And that's what we do. We train ourselves, we upgrade ourselves, we take training from the professionals. ਇਹ ਨਹੀਂ ਵੀ ਅਸੀਂ ਘਰੇ ਬੈਠ ਕੇ ਆਪਣਾ ਆਪੇ ਮੱਥਾ ਮਾਰੇ, ਉਹ ਵੀ ਅਸੀਂ ਮਾਰਦੇ ਹਾਂ, but we go attend these meetings which are meant for us to keep us updated and with the market. The best rates, best services, like I always say, I might not beat the other insurance agent in their rates, but of course service, yes, no doubt about it. If you have any questions with no obligations, please contact 4168793039. And Paul ji ਤੇ ਹੈਗੇ ਨੇ ਤੁਹਾਡੇ ਰੀਅਲ ਸਟੇਟ ਵਾਸਤੇ ਜੀ। ਅਸੀਂ ਅੱਗੇ ਲੈਣੀ ਚਾਹਾਂਗੇ ਜੀ। ਜਾਣ ਤੋਂ ਪਹਿਲਾਂ ਅਸੀਂ ਇਹ ਦੱਸਦੇ ਕਿ ਅਸੀਂ ਉਹਨਾਂ ਸਾਰੇ ਪਰਿਵਾਰਾਂ ਨੂੰ ਆਪਣੇ ਕੰਡੋਲੈਂਸਿਸ ਭੇਜਦੇ ਹਾਂ ਜਿਨ੍ਹਾਂ ਦੇ ਪਰਿਵਾਰ ਦਾ ਕੋਈ ਵਿਅਕਤੀ ਜਿਹੜਾ ਉਸ ਅਕਾਲ ਪੁਰਖ ਦੇ ਕੋਲ ਆਪਣੇ ਘਰ ਵਾਪਸ ਚਲਾ ਗਿਆ। ਪਰਮਾਤਮਾ ਉਹਨੂੰ ਸ਼ਾਂਤੀ ਬਖਸ਼ੇ, ਆਪਣੇ ਚਰਨੀ ਰੱਖੇ ਅਤੇ ਤੁਹਾਨੂੰ ਤਾਕਤ ਬਖਸ਼ੇ ਕਿ ਤੁਸੀਂ ਸਦਮੇ 'ਚੋਂ ਬਾਹਰ ਨਿਕਲ ਸਕੋ। ਸਤਿ ਸ਼੍ਰੀ ਅਕਾਲ।